ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਲਕਮ ਟੂ ਧੰਜਲ ਐਗਰੀਕਲਚਰ ਵਰਕ। ਅੱਜ ਆਪਾਂ 40 ਦਵੀਆਂ ਦੀ ਟਰਾਇਲ ਲੈਣ ਲੱਗੇ ਹਾਂ, 90 ਹੌਸ ਪਾਵਰ ਨਾਲ, ਸੋਨਾਲੀਕਾ ਨਾਲ। ਪਹਿਲਾਂ ਆਪਣੇ ਕੋਲ ਟਰੈਕਟਰ ਨਹੀਂ ਕੋਈ ਅਵੇਲੇਬਲ ਸੀਗਾ ਇਹਨਾਂ ਦੇ ਮੁਤਾਬਕ ਦਵੀਆਂ ਦੇ। ਅੱਜ ਦੇਖਦੇ ਹਾਂ ਕਿਵੇਂ ਚੱਲਦਾ। 90 HP ਸੋਨਾਲੀਕਾ, 90 HP ਸੋਨਾਲੀਕਾ ਦੇ ਨਾਲ ਅੱਜ ਆਪਾਂ ਟਰਾਇਲ ਲੈਣ ਜਾ ਰਹੇ ਹਾਂ ਚਾਵਲ 40 ਦਵੀਆਂ ਦੀ। ਦੇ ਦੇ ਸਮਾਰ ਜੀ, ਫੁੱਲ ਹੋ ਗਿਆ, ਫੁੱਲ ਕਰ, ਫੁੱਲ ਫੁੱਲ ਕਰਤੀਆਂ, ਲੱਗ ਗਈਆਂ ਸਿਰੇ। ਇਹਨੇ ਕਿੱਥੇ ਤੁਰਨਾ, ਰੁਕ ਜਾ, ਇਹਨੇ ਨਹੀਂ ਤੁਰਨਾ, ਇਹਨੂੰ ਚਲਾ। ਓਏ ਹਾਂ, ਆਪਣੇ ਕੋਲ ਥੋੜਾ ਜਿਹਾ, ਆਪਾਂ ਖਰਾਬ ਨਹੀਂ ਕਰਨਾ। ਇੱਕ ਮਿੰਟ ਰੁਕ, ਚੌਥਾ ਵਾਲਾ, ਚੌਥਾ ਮੀਡੀਅਮ ਪਾ, ਚੌਥੇ 'ਚ ਨਹੀਂ ਤੁਰਨਾ ਜੀ। ਉਹ ਕਿੱਥੇ ਨੂੰ ਤੁਰਿਆ ਜਾਂਦਾ, ਕਿ ਸੋਨਾਲੀਕਾ ਟਰੈਕਟਰ ਦੀ ਪ੍ਰੋਬਲਮ ਆ, ਇਹ ਮੁੜਦਾ ਬਹੁਤ ਵੱਡੇ ਘੇਰੇ ਚੋਂ ਆ। ਇਸ ਗੱਲੋਂ ਜੋਨ ਡੀਅਰ 4x4 ਬਹੁਤ ਥੋੜੇ ਜਗ੍ਹਾ 'ਚੋਂ ਮੁੜਦਾ। ਉਹ ਤੇਰੀ ਟਰੈਕਟਰ ਮੋੜਦਾ ਬਹੁਤ ਜ਼ਿਆਦਾ ਖਹਿਜ ਹੋਣਾ। ਚਾਲੀ ਦਵੀਆਂ, 90 HP ਸੋਨਾਲੀਕਾ।
ਪਹਿਲਾਂ ਪਟਾਈ ਜਿਹਾ ਕਰ ਲਓ ਥੱਲੇ ਤੱਕ ਹੋਣ ਲੱਗ ਪਈਆਂ ਟੱਚ। ਉਹ ਸ਼ੋਟ ਲੈ ਹੁਣ, ਇਸ ਤੋਂ ਵੱਧ ਪਟਾਈ ਦੇਣੀ ਮੁਸ਼ਕਲ ਆ ਜੀ। ਇਸ ਤੋਂ ਵੱਧ ਦੇਖ ਲਓ ਪਟਾਈ, ਸਮਝਦੇ ਵਾਲੀ ਮਤਲਬ ਸਮਝਦੇ ਗੱਲ ਨੂੰ ਇਸ ਨੂੰ। ਜੀ ਤਵੀਆਂ ਤੁਸੀਂ ਸਾਰੇ ਪਾਸੇ ਲੈ ਲੈਂਦੇ ਆ, ਪਰ ਤਵੀਆਂ ਦੀ ਪਟਾਈ ਜ਼ਰੂਰ ਚੈੱਕ ਕਰਿਆ ਕਰੋ। ਤਵੀਆਂ ਬਣਾਉਣ ਟ੍ਰਾਇਲ ਕਰਨ ਵਿੱਚ ਬਹੁਤ ਫਰਕ ਆ। ਤਵੀਆਂ ਸਾਰੇ ਬਣਾਈ ਜਾਂਦੇ ਆ, ਤਕਨੀਕ ਨਾਲ ਬਣੀ ਚੀਜ਼ ਦਾ ਫਰਕ ਬਹੁਤ ਆ। ਜਿੱਥੇ ਆਪਾਂ ਪਹਿਲਾਂ 90 ਸੌ ਨਾਲ ਲੀਕਾਂ ਨਾਲ ਚਲਾਇਆ ਸੀਗਾ ਉਸੇ ਕੱਟ 'ਤੇ, ਇਵੇਂ ਹੁਣ ਆਪਾਂ 53-10 ਨਾਲ ਚਲਾ ਰਹੇ ਹਾਂ। ਟਰੈਕਟਰ ਤੁਰ ਪਿਆ ਆ, ਪਰ ਥੋੜ੍ਹਾ ਟੇਢਾ ਚੱਲਦਾ ਪਿੱਛੋਂ, ਹਲਕਾ ਹੋਣ ਕਰਕੇ ਟਰੈਕਟਰ ਪਿੱਛੋਂ ਘੁੰਮ ਰਿਹਾ ਆ, ਉੱਦਾਂ ਤੁਰੀ ਜਾਂਦਾ। ਜਿਸ ਕੱਟ 'ਤੇ ਸੋਨਾ ਲੀਕਾਂ ਨਾਲ ਛੱਡਿਆ ਸੀਗਾ ਅਤੇ B1 ਗਿਆ ਤਾਂ ਚੱਲਦਾ ਉਸੇ ਕੱਟ 'ਤੇ। ਚਾਲੀ ਚੱਲੀਆਂ ਨੇ, ਸੁੱਕਾ ਖੇਤ ਆ, ਸਮਾਧੀ ਦੇ ਵਾਢਾ ਬਿਲਕੁਲ ਸੁੱਕੇ ਪਏ। B2 ਲਾਤਾ, ਹੈਲੋ B2 ਲਾਇਆ, ਹੁਣ ਦੱਬ ਗਿਆ ਟਰੈਕਟਰ B2, ਪਰ ਤੁਰ ਪਊਗਾ ਲੱਗਦਾ। ਮੈਨੂੰ 90 ਨੂੰ ਤਾਂ ਇਹ ਵਧੀਆ ਚੱਲਦਾ ਲੱਗਦਾ। ਪਰ ਤੁਰਿਆ ਟਰੈਕਟਰ, ਤੁਰਿਆ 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 90 ਇਸ ਜਗ੍ਹਾ 'ਤੇ ਆ ਕੇ ਜ਼ਿਆਦਾ ਸਲਿੱਪ ਮਾਰਨ ਲੱਗ ਪਿਆ ਸੀ ਸਮਾਂ ਕੇ, ਅਤੇ 90 ਨਾਲੋਂ ਵਧੀਆ ਚੱਲ ਰਿਹਾ ਇਸ ਵੇਲੇ, ਉਸੇ ਹੀ ਕੱਟ 'ਤੇ ਚੱਲਦਾ ਪਿਆ। ਨਾਲੇ ਕਿ ਟਰੈਕਟਰ ਦੀ ਕੋਈ ਮੋਡੀਫਿਕੇਸ਼ਨ ਨਹੀਂ ਹੈਗੀ, ਇੱਕ ਮੋੜ ਦਾ ਬਹੁਤ ਥੋੜ੍ਹੇ ਸਹਿਜ ਹੋ, ਸੋਨਾ ਲੀਕਾ 90 ਤਾਂ ਮੋੜਦਾ ਹੀ ਨਹੀਂ, ਕਟਾਈ ਹੈ ਨਹੀਂ ਟਰੈਕਟਰ ਥੋੜ੍ਹਾ ਸਿੱਧਾ ਹੁੰਦਾ, ਜਦੋਂ ਦੱਬਦਾ ਜ਼ਰੂਰ ਆ ਟਰੈਕਟਰ, ਪਰ ਤੁਰਿਆ ਆ, ਇੱਕ ਪਿੱਛਾ ਘੁੰਮਾਉਂਦਾ ਪਿੱਛੋਂ ਹਲਕਾ ਕਰਕੇ ਪਿੱਛੋਂ ਘੁੰਮਦਾ ਟਰੈਕਟਰ, ਪਰ ਚੱਲੀ ਜਾਂਦਾ ਵਧੀਆ। ਪਰ ਇਹ ਨਾ ਲੈ ਕੇ ਜਾਈ ਉਰੇ ਉਰੇ ਰਹੀ, ਜਵੀ ਬੀਜੀ ਆ ਰਹੇ ਨੇ। B2 ਚੱਲ ਰਿਹਾ ਇਸ ਵੇਲੇ 40 ਤਵੀਆਂ 'ਤੇ, ਇਹ ਵਧੀਆ ਚੱਲਦਾ ਉਹਦੇ ਨਾਲ। ਪੂਰੀਆਂ ਫੁੱਲ ਹੀ ਲੱਗੀਆਂ ਆ ਤਵੀਆਂ ਇਸ ਵੇਲੇ, ਮੈਂ ਤੁਹਾਨੂੰ ਵਿੱਚੋਂ ਐਂਗਲ ਉਸ ਐਂਗਲ 'ਤੇ ਦਿਖਾ ਦਿੰਦਾ। ਆਹ ਦੇਖੋ ਤਵਾ, ਦੇਖੋ ਕਿੰਨਾ ਅੰਦਰ ਆ ਜ਼ਮੀਨ ਦੇ,
ਇਕੱਠੀਆਂ ਕਰ ਦੇ। ਵੀਡੀਓ ਪੂਰੀ ਦੇਖਣ ਲਈ ਆਪ ਸਭ ਦਾ ਧੰਨਵਾਦ। ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ।